ਸਤਿ ਸ਼੍ਰੀ ਅਕਾਲ ਜੀ। ਨਿੰਮਾ ਬੁਲਟ ਖੰਨਾ ਇੰਜਣ ਆਇਆ ਆਪਣੇ ਕੋਲ। ਇਹਦੇ ਬੁਲਟ ਦੇ ਆਵਾਜ਼ਾਂ ਆ ਰਹੀਆਂ ਸੀ ਬਹੁਤ ਜ਼ਿਆਦਾ ਟਿਕ ਟਿਕ ਦੀਆਂ। ਉਹ ਕਾਰਨ ਕੀ ਜੀ ਕਿ ਹਾਂਜੀ ਇਹਨਾਂ ਦਾ ਫਿਲਟਰ ਹੁਣ ਤਾਂ ਧੋਤਾ ਗਿਆ ਪੈਟਰੋਲ ਨਾਲ, ਫੇਰ ਵੀ ਧੋਣ ਤੋਂ ਬਾਅਦ ਵੀ ਆ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਇਹਨੂੰ ਸਿਲੀਕੌਨ ਕਿੱਦਾਂ ਲੱਗੀ ਪਈ ਆ। ਤੇ ਆ ਵੀਰ ਨੇ ਇਹਨੂੰ ਜੋੜਿਆ ਵੀ ਦੀ ਆ ਕੁਛ ਲਾ ਕੇ YouTube ਦੇ ਉੱਤੇ ਦੇਖ ਕੇ ਘਰੀ ਸਰਵਿਸ ਕਰ ਲਈ ਸੀ ਤੇ ਸਿਲੀਕੌਨ ਲਾਈ ਦੀ ਤਾਂ ਜੋ ਥੱਲੋਂ ਲੀਕੇਜ ਨਾ ਹੋਵੇ। ਪਰ ਉਹ ਸਿਲੀਕੌਨ ਆ ਫਿਲਟਰ ਨੂੰ ਵੀ ਲੱਗ ਗਈ ਦੀ। ਫਿਲਟਰ ਨੂੰ ਲੱਗਣ ਕਾਰਨ ਫਿਲਟਰ ਹੌਲੀ ਹੌਲੀ ਚੋਕ ਹੋਣਾ ਸਟਾਰਟ ਹੋ ਗਿਆ ਦੀ। ਫਿਲਟਰ ਦੇ ਵਿੱਚ ਦੀ ਤੇਲ ਜਦ ਪੂਰੀ ਸਪਲਾਈ ਨਹੀਂ ਮਿਲਣੀ ਤਾਂ ਇੰਜਣ 'ਚੋਂ ਆਵਾਜ਼ਾਂ ਆਉਣੀਆਂ ਨੇ। ਇਹ ਚੇਂਜ ਕਰਦੇ ਕਰੋ। ਆ ਓਰੀਜਨਲ ਫਿਲਟਰ ਆ ਨਿਊ, ਇਹ ਪਾਉਂਦੇ ਆ ਹੁਣ। ਇਹਦੀ ਕਰਦੇ ਆ ਓਕੇ ਰਿਪੋਰਟ। ਸਿਰਫ ਪੂਰੀ ਵੀਡੀਓ ਦੇਖ ਕੇ ਕਰਿਆ ਕਰੋ, ਜੋ ਕਰਨਾ ਸਹੀ ਵੀਡੀਓ ਦੇਖਿਆ ਕਰੋ, ਨਹੀਂ ਨੁਕਸਾਨ ਤੁਹਾਡਾ ਹੋ ਜਾਣਾ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜੇ ਵੀਰ ਭਰਾ ਨਵੇਂ ਨੇ, ਇੱਦਾਂ ਹੀ ਹੋਰ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਜੀ। ਨਿੰਮਾ ਬੁਲਟ ਖੰਨਾ।